सरकारी स्कूल दे दरवाजे दीआं हां तस्वीरां कुछ समां पहलां खून नाल लथपथ हो रहीआं सन। जदों इत्थे खड़े मुंडिआं दी भीड़ विच दो मुलज़मां ने यूपी बिहार तों वी खौफनाक क्राइम सीन कर दित्ता, जिस दी तकरीबन 40 सैकंड दी वीडियो तुहाडे वी रौंगटे खड़े कर देवेगी। दरअसल मामला गुरदासपुर दे पिंड घुमाण तों सामने आया है, जिथे सरकारी स्कूल दे बाहर दो मुलज़म मुंडिआं ने 12वीं क्लास दे पेपर दे के आ रहे सिमरनजीत नूं उस समय तेज सर हथियारा नाल चीर फाड़ दिता, जदों ओह अपने भरा हरमनदीप नूं स्कूल दे बाहर तों लैण आया। पर उस दौरान नजदीक लगे सीसीटीवी विच कुछ इस तरह दे सीन कैद हो गए, जो माड़े दिल वाले वेखण तों गुरेज ही करन। ਪਹਿਰ ਦੇ ਤਕਰੀਬਨ 1:29 ਤੋਂ 30 ਮਿੰਟ ਦੇ ਦੌਰਾਨ ਦੋ ਮੁਲਜ਼ਮ ਮੁੰਡਿਆਂ ਵੱਲੋਂ ਪਹਿਲਾਂ ਭੀੜ ਵਿੱਚ ਖੜ ਕੇ ਜਿਵੇਂ ਹੀ ਸਿਮਰਨ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ, ਪਰ ਜਿਵੇਂ ਹੀ ਉਹਨਾਂ ਵੱਲੋਂ ਮੌਕੇ ਤੇ ਦੋਹਾਂ ਮੁੰਡਿਆਂ ਨੂੰ ਵੇਖ ਲਿਆ ਜਾਂਦਾ ਹੈ ਤਾਂ ਇੱਕ ਮੁਲਜ਼ਮ ਵੱਲੋਂ ਤੇਜ਼ਧਾਰ ਹਥਿਆਰ ਨਾਲ ਬਾਕੀ ਵਿਦਿਆਰਥੀਆਂ ਦੇ ਸਾਹਮਣੇ ਵੱਟ-ਟੁੱਕ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਇਸੇ ਦੌਰਾਨ ਹਰਮਨ ਮੌਕੇ ਤੋਂ ਆਪਣੀ ਜਾਨ ਬਚਾਉਣ ਲਈ ਭੱਜਦਾ, ਪਰ ਮੁਲਜ਼ਮ ਰਾਕਸ਼ਸ ਦੀ ਤਰ੍ਹਾਂ ਸਿਮਰਨ ਨੂੰ ਵੱਢ ਕੇ ਹੀ ਦਮ ਲੈਂਦਾ ਅਤੇ ਦੋਹੇ ਮੌਕੇ ਤੋਂ ਫਰਾਰ ਹੋ ਜਾਂਦੇ, ਜਿਸ ਤੋਂ ਬਾਅਦ ਜ਼ਖਮੀ ਸਿਮਰਨ ਨੂੰ ਨਜ਼ਦੀਕੀ ਹਸਪਤਾਲ ਵਿੱਚ ਭਰਤੀ ਕਰਵਾਇਆ ਜਾਂਦਾ, ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਜਾਂਦਾ, ਜਿੱਥੇ ਜ਼ਖਮਾਂ ਦੀ ਤਾਬ ਨਾ ਸਹਿੰਦੇ ਹੋਏ ਉਸ ਦੀ ਮੌਤ ਹੋ ਜਾਂਦੀ ਹੈ। ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਇੱਕ ਸਿਮਰਨਜੀਤ ਸਿੰਘ ਸੀ ਸੈਰੋਵਾਲ ਦਾ, ਅੱਜ ਪਲੱਸ 2 ਦਾ ਇੰਗਲਿਸ਼ ਦਾ ਪੇਪਰ ਸੀ, ਉਹ ਪੇਪਰ ਪਾਉਣ ਆਇਆ ਸੀ ਅਤੇ ਇਹਨਾਂ ਦਾ ਹੀ ਝਗੜਾ ਇਹਨਾਂ ਦੇ ਗੁਆਂਢੀ ਰਹਿੰਦੇ ਹਰਮਨ ਅਤੇ ਜਰਮਨਪ੍ਰੀਤ ਅਤੇ ਹਰਮਨਪ੍ਰੀਤ ਨਾਲ ਕੋਈ ਝਗੜਾ ਸੀ ਕਿਸੇ ਗੱਲ ਤੋਂ, ਕੋਈ ਪਲੌਟ ਦੇ ਕਬਜ਼ੇ ਤੋਂ ਝਗੜਾ ਸੀ, ਪਹਿਲਾਂ ਪਰਚਾ ਵੀ ਦਰਜ ਹੋਇਆ ਉਹਦੇ ਸੰਬੰਧ ਵਿੱਚ। ਅੱਜ ਇਹ ਜਿਹੜਾ ਆਪਣਾ ਸਿਮਰਨਪ੍ਰੀਤ ਹੈ ਇਹ ਪਰਚਾ ਦੇ ਕੇ ਨਿਕਲਿਆ ਸੀ ਅਤੇ ਜਿਹੜੇ ਇਹਦੇ ਦੋ ਆਪਣੇ ਅਕਿਊਜ਼ ਨੇ ਉਹਨਾਂ ਨੇ ਉਹਨੂੰ ਦਾਤਰ ਮਾਰ ਕੇ ਜ਼ਖਮੀ ਕਰਤਾ ਅਤੇ ਜਿਹਦੀ ਕਿ ਜਨਤਾ ਇਹਨਾਂ ਰਸਤੇ 'ਚ ਮੌਤ ਹੋ ਗਈ ਹੈ ਅਤੇ ਅਸੀਂ ਜਿਹੜੀ ਡੈੱਡ ਬੋਡੀ ਨੂੰ ਕਬਜ਼ੇ 'ਚ ਲੈ ਕੇ ਉਹਦੀ ਇਨਵੈਸਟੀਗੇਸ਼ਨ ਸ਼ੁਰੂ ਕਰ ਲਈ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਇਹਨਾਂ ਖੌਫਨਾਕ ਸੀਨਾਂ ਨੂੰ ਦੇਖਣ ਤੋਂ ਬਾਅਦ ਪ੍ਰਸ਼ਾਸਨ ਅਤੇ ਪੁਲਿਸ ਦੇ ਸਵਾਲ ਚੁੱਕਣੇ ਲਾਜ਼ਮੀ ਬਣਦੇ ਨੇ। ਹਕੀਕਤ ਟੀਵੀ ਪੰਜਾਬੀ ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।